माशाल्लाह रंग दा मजा आया कड़े और ये जनाब 5 लीटर पानी को दू कल की थे ऐसे त्राय आज की थे ठीक है। और पहले सुबह दी टचिंग वगैरह की थी से किस जगह तू जिथे जिथे रंग कोई सुराखा वगैरह दे विच या थोड़ा बहुत कम लगदा पे आई या प्राइमर दिसदा पे आई पहले दू दफा उनू कंप्लीट की थे वत उदे बाद जी कोट वत बेया ਇਹਦੇ ਤੋਂ 5 ਕੋਟ ਹੋਏ ਖੜੇ ਨੇ 5 ਲੀਟਰ ਲੱਗੇ ਖੜੇ ਨੇ ਹਰ ਜਗ੍ਹਾ ਦੇ ਉੱਤੇ ਚੰਗਾ ਚਮਕ ਬਰਾਬਰ ਰੱਖੀ ਸੀ ਅੱਗੇ ਪਿੱਛੇ ਹੁਣ ਸੂਰਜ ਕੋਨੀ ਠੀਕ ਹੈ ਰੋਸ਼ਨੀ ਕੋਨੀ ਅਤੇ ਜਨਾਬ ਨਾ ਮਜ਼ੀਦ ਦੇਖੋ ਇਹਦਾ ਕਿ ਹਰ ਜਗ੍ਹਾ ਦੇ ਉੱਤੇ ਰੰਗ ਪੂਰਾ ਕੰਪਲੀਟ ਖੜੇ ਨਾ ਕਿਸੇ ਜਗ੍ਹਾ ਤੋਂ ਲੁੜੇ ਨਾ ਕਿਸੇ ਜਗ੍ਹਾ ਦੇ ਉੱਤੇ ਕੰਮ ਹੈ ਠੀਕ ਹੈ ਬਾਡੀ ਮੇਨ ਅੱਜ ਮਾਸ਼ਾਅੱਲਾ ਕੰਪਲੀਟ ਹੋ ਚੁੱਕੀ ਹੈ ਹੁਣ ਅੱਗੇ ਜਨਾਬ ਰਾਏ ਗਏ ਦੇ ਛੋਟੇ ਪਾਰਟਸ ਠੀਕ ਹੈ ਅਤੇ ਬਾਡੀ ਜਿਹੜੀ ਹੈ ਨਾ ਉਹ ਬੜੀ ਮਾਸ਼ਾਅੱਲਾ ਫਿਕਸ ਕੰਪਲੀਟ ਹੋਈ ਖੜੀ ਹੈ ਅਤੇ ਬਾਕੀ ਦੇਖੋ ਮਜ਼ੀਦ ਅੱਗੇ ਮਜ਼ਾ ਰੰਗ ਦਾ ਚੰਗਾ ਮਜ਼ਾ ਸੀ ਉਹ ਰੰਗ ਮੋਟਾ ਹੋਣਾ ਚਾਹੀਦਾ ਪਤਲੇ ਦਾ ਫਾਇਦਾ ਕਿਆ ਕੋਈ ਫਾਇਦਾ ਹੀ ਕੋਈ ਨਾ ਅਕਸਰ ਦੇਦੇ ਜਿਹੜਾ ਉੱਤੋਂ ਇੱਕ ਸਪਰੇ ਨਹੀਂ ਦਿਵੈਂਦੇ ਉਹ ਸਪਰੇ ਸਾਰਾ ਉੱਡਾ ਖੜਾ ਹੁੰਦਾ ਲੱਥਾ ਖੜਾ ਹੁੰਦਾ ਹੈ ਹੁਣ ਲਾਈਟ ਦੇ ਉੱਤੇ ਚੈੱਕ ਕਰੋ ਮਾਸ਼ਾਅੱਲਾ ਇਹਦੇ ਭਾਵੇਂ ਹਰ ਜਹਾਂ ਦੀ ਚਮਕ ਬਰਕਰਾਰ ਹੋ ਸੀ ਕਿਸੇ ਜਗ੍ਹਾ 'ਤੇ ਬੜੀ ਬਰੀਕੀ ਨਾਲ ਬੜਾ ਵਕਤ ਲਾਏ 24 ਘੰਟੇ ਸਿਰਫ ਢਾਂਚੇ ਦੇ ਉੱਤੇ ਲਾਏ ਸੀ ਕੱਲ੍ਹ ਵਾਲਾ ਦੀ ਵੀ ਅੱਜ ਵਾਲਾ ਦੀ ਵੀ ਅਤੇ ਜਿੱਥੇ ਗੰਨ ਨਾ ਹੀ ਪਹੁੰਚਦੀ ਤਾਂ ਮਜਬੂਰੀ ਹੈ ਜਿੱਥੇ ਗੰਨ ਪਹੁੰਚਦੀ ਆਈ ਤਾਂ ਇਨਸ਼ਾਅੱਲਾ ਚੈੱਕ ਕਰੋ ਆ ਚਮਕ ਹੈ ਇਨਸ਼ਾਅੱਲਾ ਜ਼ੀਰੋ ਬਣਨ ਖੜੇ ਔਰ ਜਨਾਬ ਨਾ ਕੰਪਨੀ ਦੇ ਨਾਲ ਦਾ ਇਨਸ਼ਾਅੱਲਾ ਰੰਗ ਹੈ ਮੋਟਾ ਰੰਗ ਹੈ ਸਿਰਫ ਕਿ ਬੱਠੀ ਕੋਨੀ ਬਾਕੀ ਕੋਈ ਗੁੰਜਾਇਸ਼ ਹੀ ਕੋਨੀ ਵੈਸੇ ਮਿਲਤ ਅਤੇ ਫੀਏਟ ਅਲਗਾਜ਼ੀ ਵਾਲਾ ਕੋ ਤਾਂ ਚੈਲੇਂਜ ਹੈ ਮੇਰੀ ਤਾਂ ਰੰਗ ਕੱਢ ਕੇ ਦਿਖਾਵਾਂ ਕੀ ਕਿਹਾ ਨਵਾਂ ਰੰਗ ਹੁੰਦਾ ਯਾਰ ਇਤਨਾ ਪਤਲਾ ਰੰਗ ਹੈ ਕਿ ਆਂਧੂ ਲੋਕ ਉਹਨਾਂ ਨੂੰ ਰੰਗ ਕਰਾਉਂਦੇ ਪੈਣ ਪਹਿਲੇ ਜਿਹੜੇ ਸਭ ਤੋਂ ਉਹਨਾਂ ਕੋਲ ਸਾਡੇ ਕੋਲ ਕੌਣ ਹੀ ਵਰਨਾ ਦੇਖੋ ਸਿਰਫ ਮਿਹਨਤ ਹੈ ਟਾਈਮ ਹੈ ਠੀਕ ਇਹ ਨਹੀਂ ਮੈਂ ਤੈਨੂੰ 2 ਲੀਟਰ ਰੰਗ ਦੇ ਜ਼ਿਆਦਾ ਲਾਉਣੇ ਉਦੋਂ ਤੇ ਟਾਈਮ ਲੱਗਣਾ ਹੈ ਉਦੋਂ ਤੇ ਥਿਨਰ ਲੱਗਣਾ ਹੈ ਉਦੋਂ ਤੇ ਹਾਰਡਨਰ ਲੱਗਣਾ ਹੈ ਹੁਣ ਇੱਕ ਨਾਂ ਹੈ ਕਿ 5 ਲੀਟਰ ਕੀਤੇ ਨਾ ਪਾਈ ਅਤੇ 5 ਦਾ ਜਿਹੜਾ ਬਈ ਥਿਨਰ ਪਾਏ ਹਾਰਡਨਰ ਪਾਏ ਕਮ ਅਜ਼ ਕਮ 12-13 ਲੀਟਰ ਬਾਡੀ ਦੇ ਚੜੇ ਖੜੇ ਜਿਹੜੇ ਗੰਨ ਚੋਂ ਗੁਜ਼ਾਰੇ ਗਏ ਪੇਂਟ ਦਾ ਤਾਂ ਨਾ ਹੈ ਕਿ ਅਸਾਂ ਕਿਤਨੇ ਕੀਤੇ ਨੇ 5 ਲੀਟਰ ਲੇਕਿਨ ਮਾਸ਼ਾਅੱਲਾ ਦੇਖੋ ਅਗਰ ਇਤਨਾ ਕੁਝ ਕਰੇ ਸੋ ਤਾਂ ਚਮਾ ਕਾਫੀ ਅਗਰ ਤੁਸੀਂ ਰੰਗ ਥੋੜ੍ਹਾ ਕੀਤਾ ਇਹ ਹੁਣ ਬਾਡੀ ਦੇ ਉੱਤੇ ਥੀਵੇ ਨਾ 1 ਲੀਟਰ ਜਾਂ 2 ਲੀਟਰ ਕਦਾਂ ਹੀ ਚਮਕ ਨਾ ਜਾ ਸਕੇ ਇਹ ਨਾ ਹੁਣ ਪਿੱਛੇ ਚੈੱਕ ਕਰੀਂਦੇ ਆਓ ਇਹ ਦੇਖੋ ਮਾਸ਼ਾਅੱਲਾ ਵਾਪਦਾ ਚਲੀ ਗਈ ਹੈ ਬਸ ਸਿਫਤ ਕਰੀ ਨੇ ਪੈਸੇ ਵਾਪਦਾ ਅੱਜ 1 ਘੰਟਾ ਗਈ ਹੈ ਲੇਕਿਨ ਹੁਣ ਵੱਤ ਲੱਗੀ ਗਈ ਚਲੋ ਕੋਈ ਨਹੀਂ ਸਾਡਾ ਕੰਮ ਹੁਣ ਫਾਈਨਲ ਹੋ ਚੁੱਕਾ ਬਾਡੀ ਦਾ ਪੇਂਟ ਜਿਹੜਾ ਮਾਸ਼ਾਅੱਲਾ ਉਹ ਕੰਪਲੀਟ ਹੋ ਚੁੱਕਾ ਮਜ਼ੀਦ ਕੋਈ ਸੁਰਾਖ ਮੁਰਾਖ ਕੋਈ ਜਗ੍ਹਾ ਹੋਈ ਤੇ ਛੋਟੀ ਬੁਰਸ਼ੀ ਦੇ ਨਾਲ ਇਨਸ਼ਾਅੱਲਾ ਪੂਰੀ ਥੀ ਵੈਸੀ ਕਿਉਂਕਿ ਗੰਨ ਦਾ ਸਪਰੇ ਹੁੰਦਾ ਨਾ ਛੋਟਾ ਸੁਰਾਖ ਮੁਰਾਖ ਕੋਈ ਰਾਏ ਵਹਿੰਦਾ ਤੇ ਬਸ ਜੰਗ ਨਾ ਕੱਢੇ ਤੇ ਇਨਸ਼ਾਅੱਲਾ ਹਰ ਚੀਜ਼ ਨੂੰ ਨਾ ਓਕੇ ਕੰਪਲੀਟ ਕੀਤਾ ਇਸੇ ਪਿਛਲੀ ਸਾਈਡ ਦੇਖੋ ਇਹ ਵੀ ਚਮਕਦੀ ਖੜੀ ਹੈ ਲਸਕਾਂ ਪਿਆ ਦਿੰਦਾ ਇਨਸ਼ਾਅੱਲਾ ਕੋਈ ਜਗ੍ਹਾ ਐਸੀ ਨਹੀਂ ਜਿਸ ਜਗ੍ਹਾ ਦੇ ਉੱਤੇ ਪਤਲਾ ਹੋਵੇ ਇਹ ਰਬੜ ਦੇਣ ਇਹਨਾਂ ਕੋ ਰੰਗ ਲਾਗ ਇਨਸਾਨ ਵੈਸੇ ਕਾਲੇ ਸੋਹਣੇ ਲੱਗਦੇ ਨੇ ਅਤੇ ਬਾਕੀ ਦੇ ਦਿਓ ਹਰ ਇੱਕ ਚੀਜ਼ ਮਾਸ਼ਾਅੱਲਾ ਜੈਕ ਹਾਂਡਾ ਪਲੇਟ ਹਾਂਡਾ ਗੇਅਰ ਹਾਊਸਿੰਗ ਕਲੱਚ ਹਾਊਸਿੰਗ ਸਭ ਕੰਪਲੀਟ ਹੈ ਸਹੀ ਔਰ ਇਸ ਲੀਵਰ ਨੂੰ ਕੱਟਣਾ ਇਹ ਕਰ ਦਿੱਤਾ ਸੀ ਇਸ ਨੂੰ ਮਜ਼ੀਦ ਕੱਟਣਾ ਕੱਟ ਕੇ ਛੋਟਾ ਕਰਨਾ ਅਤੇ ਜਨਾਬ ਇਹ ਕੁਝ ਮਜ਼ਾ ਹੈ ਵੇ ਅਤੇ ਇਹ ਦੇਖੋ ਮਜ਼ੀਦ ਵੱਧ ਦਾ ਵੱਧ ਆ ਗਈ ਹਾਂ ਹਾਜ਼ਰ ਹਾਂਜੀ
ਤੇ ਰੰਗ ਦਾ ਮਜ਼ਾ ਆਇਆ ਖੜਾ ਇਨਸ਼ਾਅੱਲਾ, ਰੰਗ ਦੀ ਕੋਈ ਕਿਸੇ ਜਗ੍ਹਾ ਦੇ ਉੱਤੇ ਕਮੀ ਨਾ ਹੋ ਸੀ। ਔਰ ਰੰਗ ਦਾ ਹੀ ਕੀ ਫਾਇਦਾ ਨਾ, ਅਰੇ ਟਰੈਕਟਰ ਦੇ ਜਿਹੜਾ ਦੇਗੀ ਉਸਨੂੰ ਤਾਂ ਜੰਗ ਨਹੀਂ ਪਾਉਂਦਾ, ਉਹ ਜੰਗ ਪੱਟੇ ਹੀ ਪੈਂਦਾ। ਜਿਹੜਾ ਲੋਹਾ ਹੈ ਨਾ, ਲੋਹੇ ਦੇ ਉੱਤੇ ਜੰਗ ਜਿਹੜਾ ਲੋਹੇ ਨੂੰ ਖਾ ਪੈਂਦਾ। ਜਿੱਥੇ ਰੰਗ ਨਾ ਹੋਵੇ, ਪੱਟਾ ਵੰਜੇ ਇੱਕ ਮਕਸਦ ਦੇ ਗੱਡੀ ਦਾ, ਸੱਤ ਅੱਠ ਮਾਡਲ ਹੈ, ਛੀ ਮਾਡਲ ਹੈ, ਉਹਦੇ ਉੱਤੇ ਗਰੀਸ ਥੱਪ ਦਿੱਤੀ ਕਰੋ, ਵਧੇ ਨਹੀਂ। ਵੈਸੇ ਉਹ ਵਾਜ਼ੇ ਰਿਹਾ ਤਾਂ ਉਸਨੂੰ ਜੰਗ ਖਾ ਵੈਸੀ, ਜੰਗ ਖਾ ਗਿਆ ਤਾਂ ਵੱਧ ਲੋਹੇ ਦੀ ਕੋਈ ਚਸ ਨਹੀਂ ਰਾਉਣੀ ਨਾ। ਤੇ ਇਹ ਹੀ ਫਾਇਦਾ ਹੁੰਦਾ ਰੰਗ ਦਾ ਕਿ ਜਨਾਬ ਖੂਬਸੂਰਤ ਹੀ ਔਰ ਲੋਹੇ ਦੀ ਇੱਕ ਲਾਈਫ ਹੀ ਜ਼ਿੰਦਗੀ ਵੱਧ ਵੈਂਦੀ ਹੈ। ਸਫਾਈ ਸਫਾਈ ਦੇ ਉੱਤੇ ਹੀ ਥੋੜ੍ਹਾ ਮਜ਼ਾ ਆਉਂਦਾ ਹੈ ਕਿ ਗੱਡੀ ਨਵੀਂ ਦੀ ਤਰ੍ਹਾਂ ਹੀ ਥੀ ਵੈਂਦੀ ਹੈ। ਅਤੇ ਜਿਹੜੇ ਲੋਕ ਜ਼ੀਰੋ ਜ਼ੀਰੋ ਖਿੰਦੇ ਪੈਣ ਨਾ, ਉਹਨਾਂ ਨੂੰ ਰਿਕੁਐਸਟ ਹੈ ਯਾਰ ਕਿ ਜਿਹੜੇ ਪੁਰਾਣੇ ਖੜੇ ਵੇ ਨਾ, ਉਹਨਾਂ ਕੋ ਨਾ ਸੇਲ ਕਰੋ, ਬਣਾਓ ਇਹੀਆਂ ਰੀਤ, ਜ਼ੀਰੋ ਰੀਤ ਬਣ ਵੈਂਦੇ, ਹਰ ਕਾਬਲਾ ਵਾਸ਼ਲ ਹਰ ਚੀਜ਼ ਮਿਲ ਵੈਂਦੀ ਹੈ। ਥੋੜ੍ਹਾ ਜਿਹਾ ਰੁੱਕ ਵਜੋ ਜ਼ੀਰੋ ਟਰੈਕਟਰਾਂ ਤੋਂ ਅਤੇ ਹੋਰ ਆਪਣਾ ਪੈਸਾ ਹੀ ਬਚਾਓ ਕੇ ਖਿਆਲ। ਅਤੇ ਜਨਾਬ ਨਾ ਟਰੈਕਟਰ ਨੂੰ ਮਜ਼ੀਦ ਮਿਆਰ ਵਧੇ ਸਨ ਇਹਨਾਂ ਦਾ ਕਿ ਜਨਾਬ ਜਿਹੜੇ ਸੇਲਾਂ ਕੰਮ ਹੋਈਆਂ ਅਤੇ ਬਸ ਇਹਨਾਂ 'ਚ ਆਪਸ਼ਨ ਆ ਸਨ ਨਾ, ਬਿਲਕੁਲ ਹੁਣ ਤਾਂ ਕੋਈ ਆਪਸ਼ਨ ਨਹੀਂ ਮਕਸਦ ਆ ਰਿਹਾ ਯਾਰ, ਹਰ ਚੀਜ਼ ਨਵਾਂ ਦੀ ਜ਼ੀਰੋਆਂ ਦੀ ਪਲਾਸਟਿਕ ਦੀ ਨਹੀਂ ਲੱਗਾ। ਠੀਕ ਹੈ ਜਨਾਬ, ਵੀਡੀਓ ਅੱਛੀ ਲੱਗੇ ਲਾਈਕ ਸ਼ੇਅਰ ਕਮੈਂਟ ਅਲਾਵਾ।